ਕੱਲ ਆਪਾਂ ਇੱਕ ਖਬਰ ਕੀਤੀ ਸੀ ਸੰਜੀਵ ਅਰੋੜਾ ਵਾਲੀ, ਉਹਨਾਂ 'ਤੇ ED ਦੇ ਰੇਡ ਪਏ ਸੀ। ਉਹਦੇ 'ਚ ਮਿੰਟੂ ਜੀ ਕੀ ਆਪਰੇਸ਼ਨ ਹੈ ਜਾਂ ਉਹਦਾ ਕੀ ਕਾਰਨ ਰਿਹਾ, ਇਹ ਰੇਡ ਪੈਣ ਦੇ ਕੀ ਕਾਰਨ ਹਾਂਜੀ, ਰਹੇ? ਦੇਖੋ ਕੱਲ੍ਹ ਦੁਪਹਿਰ ਤੱਕ ਇਹ ਹੋਈ ਸੂਚਨਾ ਸੀਗੀ ਕਿ ਇੱਕ ਤਾਂ ਹਿੰਮਤ ਸੂਦ ਜੀ ਅਤੇ ਦੂਸਰੇ ਅਰੋੜਾ ਸਾਹਿਬ ਕਿ ਇਹਨਾਂ ਦੇ ਟਿਕਾਣਿਆਂ 'ਤੇ ਏਜੰਸੀ ਨੇ ਆ ਕੇ ਛਾਪਾ ਮਾਰਿਆ। ਜੀ ਹੁਣ ਹਿੰਮਤ ਸੂਦ ਬਾਰੇ ਕਿਹਾ ਜਾ ਰਿਹਾ ਸੀਗਾ ਕਿ ਉਹ ਨੇੜੂ ਹੈ ਭਾਰਤ ਭੂਸ਼ਣ ਆਸ਼ੂਦ, ਅਤੇ ਜੋੜਿਆ ਗਿਆ ਫਿਰ ਕਿ ਜੋ ਟਰਾਂਸਪੋਰਟੇਸ਼ਨ ਘੁਟਾਲਾ ਹੋਇਆ, ਜੀ ਜਿਸ ਨੂੰ ਅਨਾਜ ਘੁਟਾਲਾ ਵੀ ਕਿਹਾ ਜਾਂਦਾ, ਇਹ ਵਾਰ ਵਾਰ ਹੋ ਜਾਂਦਾ ਪੰਜਾਬ 'ਚ, ਹਾਂ ਮੋਪੜਾਂ 'ਤੇ ਕਣਕ ਢੋ ਦਿੰਦੇ ਨੇ ਜੀ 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 ਨੰਬਰ ਲਾ ਕੇ, ਤਾਂ ਇਹ ਟੈਂਡਰ ਘੁਟਾਲਾ ਜਾਂ ਟਰਾਂਸਪੋਰਟ ਘੁਟਾਲਾ ਜਾਂ ਅਨਾਜ ਘੁਟਾਲਾ ਹੈ ਇੱਕੋ ਹੀ ਆ। ਕਹਿੰਦੇ ਜੀ ਕਿ ਇਹ ਨੇੜੂ ਨੇ ਉਹਦੇ ਕਰਕੇ ਇਹ ਸਾਰਾ ਕੁਝ ਜਿਹੜਾ ਹੈ ਉਹ ਹੋਇਆ, ਜੀ ਪਰ ਨੇੜਤਾ ਅਰੋੜਾ ਸਾਹਿਬ ਦੀ ਵੀ ਸੂਤ ਸਾਹਿਬ ਨਾਲ ਹੈਗੀ ਹੈ ਦੱਸ, ਜੀ ਅਤੇ ਨੇੜਤਾ ਨੇੜਤਾ ਵਾਲਾ ਕੀ ਚੱਕਰ ਹੈ ਸਾਨੂੰ ਤਾਂ ਸਮਝ ਨਹੀਂ ਪੈ ਰਿਹਾ, ਕਿਵੇਂ ਦੀ ਨੇੜਤਾ ਹੈ? ਪਰ ਰੌਲਾ ਇਹ ਆ ਕਿ ਇਹਨਾਂ ਦੀ ਕੋਈ ਕਲੋਨੀ ਕੱਟੀ ਵੀ ਆ, ਜੀ ਉਹ ਕਲੋਨੀ ਦਾ ਵੀ ਰੌਲਾ ਪੈਂਦਾ ਹੈ ਲੁਧਿਆਣੇ ਦੇ ਵਿੱਚ, ਕਿ ਦਰਅਸਲ ਕਿ ਉਹਦੀ ਅਲੋਟਮੈਂਟ ਜਿਹੜੀ ਸੀਗੀ ਸਰਕਾਰੀ ਜ਼ਮੀਨ ਦੀ ਹੋਈ ਸੀਗੀ ਇੰਡਸਟਰੀ ਵਾਸਤੇ, ਪਰ ਬਾਅਦ ਦੇ ਵਿੱਚ ਪਤਾ ਨਹੀਂ ਕਥੇ ਤੌਰ 'ਤੇ ਕੀ ਚੱਲਿਆ ਹਿਸਾਬ ਕਿਤਾਬ ਜੀ ਕਿ ਉੱਥੇ ਕਲੋਨੀ ਕੱਟ ਦਿੱਤੀ ਗਈ ਆ। ਕੁਛ ਅਖਬਾਰਾਂ ਨੇ ਨਾਂ ਵੀ ਲਿਖਿਆ, ਮਾਡਰਨ ਜੇ ਨਾਮ ਨੇ ਆਪਾਂ ਨੂੰ ਯਾਦ ਨਹੀਂ ਰਹਿੰਦੇ ਜੀ ਕਲੋਨੀ ਦਾ, ਬਿਰਲਾ ਟਾਵਾ ਜਿਹੜਾ ਕੋਈ ਵੱਖਰੇ ਜ਼ਮੀਰ ਵੱਖਰੇ ਜ਼ਿੰਦਾ ਨਾਮ ਰੱਖਣ ਵਾਲਾ ਹੋਣ ਅਖਬਾਰ ਹੈ ਨਾ, ਤਾਂ ਉਹਨਾਂ ਨੇ ਨਾਂ ਵੀ ਲਿਖਿਆ, ਜੀ ਅਦਰਵਾਈਜ਼ ਤਾਂ ਤੁਹਾਨੂੰ ਪਤਾ ਹੀ ਆ ਗੋਲਮੋਲ ਸਰਕਾਰ ਗੱਲ ਦੀ ਹੋ ਸੱਤਾ ਜਾਂਦੀ ਦੀ, ਹੈ ਹਾਂਜੀ ਗੱਲ ਜੀ ਜਿਹੜੀ ਹੁੰਦੀ ਉਹ ਬੜੀ ਗੋਲ ਕਰ ਦਿੱਤੀ ਜਾਂਦੀ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਜੁੜ ਰਿਹਾ ਮਾਮਲਾ ਕਿ ਹਿੰਮਤ ਸੂਦ ਭਾਰਤ ਭੂਸ਼ਣ ਆਸ਼ੂ ਨਾਲ ਨਜ਼ਦੀਕ, ਜੀ ਅਤੇ ਇੱਧਰੋਂ ਇਹਨਾਂ ਦੀ ਆਪਸ ਦੇ ਵਿੱਚ ਨੇੜਤਾ ਹੈ, ਜੀ ਅਤੇ ਮਾਮਲਾ ਟਰਾਂਸਪੋਰਟੇਸ਼ਨ ਘੁਟਾਲੇ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਇੱਕ ਕਲੋਨੀ ਨਾਲ ਕਲੋਨੀ ਦਾ ਜੁੜਦਾ, ਜੀ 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 ਇਹਦੇ ਵਿੱਚ ਵੀ ਕੋਈ ਲੈਣ ਦੇਣ ਹੈਗਾ। ਦੇਖੋ ਹੁਣ ਅੱਗੇ ਕੀ ਬਣਦਾ, ਪਰ ਗੱਲ ਇਹ ਆ ਕਿ ਜੇ ਤਾਂ ਇਹ ਦੇਖੀਏ ਹੁਣ ਮੰਨ ਲਓ ਇਕੱਲੇ ਹਿੰਮਤ ਸੂਤ 'ਤੇ ਪੈਂਦੀ ਰੇਡ, ਜੀ ਅਤੇ ਉਹ ਭਾਰਤ ਭੂਸ਼ਣ ਆਸ਼ੂ ਦਾ ਨੇੜੂ ਸੀ, ਇਹਨਾਂ ਨੇ ਕਹਿਣਾ ਸੀਗਾ ਕਿ ਵੇਖਿਆ ਅਸੀਂ ਇਹ ਘੁਟਾਲਾ ਕੱਢਿਆ ਜੀ ਤਾਂ ਵੇਖੋ ਹੁਣ ਟਿਬਰੀ ਟੈਟ ਆ, ਹੁਣ ਗਾਂ ਇਹਨਾਂ ਦੇ ਵੀ ਬੰਦੇ ਤੇ ਪੈ ਗਈ। ਹੁਣ ਸਿਸੋਦੀਆ ਸਾਹਿਬ ਕਹਿ ਰਹੇ ਸੀ ਕਿ ਤੋਤਾ ਮੈਨਾਂ ਛੱਡਤੇ ਹੀ ਆ ਮੋਦੀ ਨੇ, ਜੀ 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 ਕਹਿੰਦੇ ਆ ਕਿ ਜੇ ਤਾਂ ਵਿਰੋਧੀ ਦੇ ਘਰ ਤੋਤਾ ਮੈਨਾਂ ਵੜ ਜਾਣ ਤੇ ਫਿਰ ਤੇ ਸਭ ਅੱਛਾ ਹੈ, ਤੇ ਜੇ ਇਹਨਾਂ ਵੱਲ ਆ ਜਾਣ ਫਿਰ ਕਹਿੰਦੇ ਕਿ ਧੱਕਾ। ਇਹ ਵੈਸੇ ਗੱਲ ਠੀਕ ਆ ਕਿ ਏਜੰਸੀਆਂ ਦੀ ਕੁਵਰਤੋਂ ਤੇ ਹੈਗੀ ਆ, ਮੋਦੀ ਰਾਜ ਦੇ ਵਿੱਚ ਤੇ ਸਿਖਰ ਤੇ ਆ, ਪਰ ਜੀ ਪੈਮਾਨੇ ਵੀ ਜਿਹੜੇ ਆ ਨਾ ਉਹ ਅੱਡ ਅੱਡ ਹੋ ਜਾਂਦੇ ਵੱਖਰੇ ਵੱਖਰੇ ਆ। ਜੀ ਰਾਜਨੀਤਿਕ ਜੀ ਜੀ ਤੌਰ ਤੇ ਤੁਸੀਂ ਜੀ ਬਿਲਕੁਲ ਬਿਲਕੁਲ ਇੱਧਰ ਬਲਵਿੰਦਰ ਜੀ ਕਹਿ ਰਹੇ ਨੇ ਕਿ ਪੰਜਾਬ ਵਾਲੇ ਤਾਂ ਸਾਰੇ ਇਸ ਗੱਲ 'ਤੇ ਖੁਸ਼ ਨੇ, ਕਹਿੰਦੇ ਕਿ ਆਪ ਵਾਲੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇੱਧਰ GB ਜੀ ਕਹਿ ਰਹੇ ਨੇ ਕਿ ਨਿਊਜ਼ ਪਲਾਂਟ ਕੀਤੀ ਗਈ ਹੈ ਕੇਜਰੀਵਾਲ ਗਰੁੱਪ ਵੱਲੋਂ। ਜੀ ਬਿਲਕੁਲ ਉਹ ਲੱਗਦੀ ਆ, ਜੀ ਕਿਉਂਕਿ ਦੇਖੋ ਜਦੋਂ ਤੁਸੀਂ ਅਖਬਾਰਾਂ 'ਚ ਕੰਮ ਕੀਤਾ ਹੋਵੇ ਨਾ, ਤੁਹਾਨੂੰ ਜਦੇ ਹੀ ਪਤਾ ਲੱਗ ਜਾਂਦਾ ਕਿ ਆਹ ਪੇਡ ਨਿਊਜ਼ ਆ, ਆਹ ਨਿਊਜ਼ ਭੇਜ ਕੇ ਲਗਵਾਈ ਗਈ ਆ ਵੀ, ਮਤਲਬ ਕਿ ਹੁਣ ਦੇਖੋ ਬਣਾ ਕੇ ਕਈ ਵਾਰੀ ਤਾਂ ਆਪ ਹੀ ਬਣਾਈ ਹੋਈ ਜਿਵੇਂ ਕਹਿ ਲਓ ਫਾਰਵਰਡ ਹਾਂਜੀ ਕੀਤੀ ਹੋਈ ਹੈ ਨਾ। ਬਹੁਤ ਵੱਡੀ ਗੇਮ ਹੁੰਦੀ ਆ ਉਹਦੇ 'ਚ, ਜੀ ਦੱਸ ਜੀ ਦਿੱਤਾ ਜਾਂਦਾ, ਜਿਹੜਾ ਅਸਲੀ ਪਲਾਂਟ ਕਰਵਾਉਣ ਵਾਲਾ ਉਹ ਥੋੜ੍ਹੀ ਆਉਂਦਾ ਅੱਗੇ ਜੀ ਜੀ ਕਿ ਜੀ ਆ ਲਵਾਓ ਖਬਰ, ਉਹ ਗਾਂ ਦੀ ਗਾਂ ਗਾਂ ਦੀ ਗਾਂ ਲਵਾਈ ਜਾਂਦੀ ਹੈ ਕਿ ਇੱਥੇ ਪਹਿਲੇ ਪੰਨੇ 'ਤੇ ਰੱਖੋ, ਇਹਨੂੰ ਤੀਜੇ ਪੰਨੇ 'ਤੇ ਲੈ ਕੇ ਜਾਓ, ਸਾਰੀ ਗੇਮ ਸੈੱਟ ਜੀ ਹੁੰਦੀ ਜੀ ਹੈ ਜੀ ਸਰ। ਬਿਲਕੁਲ ਤਾਂ ਬਿਲਕੁਲ ਇੱਦਾਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਦਾਂ ਮੈਨੂੰ ਲੱਗਿਆ ਕਿ ਉਹ ਖਬਰ ਜਿਹੜੀ ਹੈ ਨਾ ਉਹ ਆਪਣੇ ਆਪ ਦੇ ਵਿੱਚ ਇੱਕ ਸੰਦੇਸ਼ ਹੈ ਜੀ ਬਿਲਕੁਲ ਬਿਲਕੁਲ ਬਿਲਕੁਲ। ਸੰਦੀਪ ਜੀ ਬਹੁਤ ਬਹੁਤ ਸ਼ੁਕਰੀਆ ਜੀ। ਇੱਧਰ ਸਿੱਧੂ ਸਾਹਿਬ ਕਹਿ ਰਹੇ ਨੇ ਕਿ ਜੰਮੂ ਕਸ਼ਮੀਰ ਦੇ ਵਿੱਚ ਇੰਡੀਆ ਅਲਾਇੰਸ ਜਿਹੜੀਆਂ 52 ਸੀਟਾਂ ਜਿੱਤ ਗਏ ਨਵੀਂ, ਉਹਨਾਂ ਨੇ ਜਾਣਕਾਰੀ ਭੇਜੀ ਹੈ। ਇੱਕ ਮਿੱਤਰ ਕਹਿ ਰਹੇ ਨੇ ਕਿ ਟਵਿੱਟਰ 'ਤੇ ਫੋਟੋਆਂ ਵੀ ਪੈ ਰਹੀਆਂ ਨੇ ਸਾਰੇ, ਕਹਿੰਦੇ ਮੰਤਰੀ ਬੈਠੇ ਨੇ CM ਸਾਹਿਬ ਦੇ ਦੁਆਲੇ, ਧਾਲੀਵਾਲ, ਚੀਮਾ ਸਾਹਿਬ, ਉਹ ਬਿਲਕੁਲ ਤਾਂ ਅੱਜ ਦੀ ਇਹਨਾਂ ਦੀ ਕੈਬਨਿਟ ਦੀ ਮੀਟਿੰਗ ਮੀਟਿੰਗ ਹੈ ਜੀ ਜਿਹੜੀ ਜੀ ਹੈ ਨਾ ਉਹਦੀਆਂ ਫੋਟੋ ਆਉਣੀਆਂ ਨਾ, ਬਿਲਕੁਲ ਫੋਟੋਆਂ ਤਾਂ ਕੱਲ੍ਹ ਵਾਲੀਆਂ ਤੁਹਾਨੂੰ ਦੱਸੀ ਜਾਂਦੇ ਵੀ ਦੋ ਤਿੰਨ ਅਖਬਾਰਾਂ 'ਚੋਂ ਖਬਰਾਂ ਲੱਗ ਗਈਆਂ, ਜੀ ਜੀ ਦੋ ਤਿੰਨ ਅਖਬਾਰਾਂ 'ਚ ਖਬਰਾਂ ਲੱਗੀਆਂ ਕਿ ਜੀ ਮੰਤਰੀ ਜਿਹੜੇ ਆ ਉਹ ਬੁਲਾਏ ਗਏ ਨੇ, ਦਿੱਲੀ ਬੁਲਾਏ ਗਏ ਨੇ। ਜੀ ਜੀ ਮਿੰਟੂ ਜੀ ਇੱਧਰ ਇੱਕ ਮਿੱਤਰ ਕਹਿ ਰਹੇ ਨੇ, ਆਰ ਸਾਈ ਜੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨਾਲ ਤਾਂ ਕਹਿੰਦੇ ਨੋਟਾਂ ਨੂੰ ਵੱਧ ਵੋਟਾਂ ਪੈ ਗਈਆਂ। ਤਾਂ ਹੁਣ ਚਲੋ ਕੀ ਮਜ਼ਾਕ ਆਪਾਂ ਇਹਨਾਂ ਦਾ ਜ਼ਿਆਦਾ ਜੀ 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 ਉਡਾਉਣਾ ਆ, ਮਜ਼ਾਕ ਕੀ ਉਡਾਈ ਹੈ, ਇਹ ਬਿਲਕੁਲ ਤੇ ਆਪ ਇੱਧਰ ਸਵੈ ਪੜਚੋਲ ਕਰਨਾ। ਮੈਂ ਜਿਵੇਂ ਤੁਹਾਨੂੰ ਮੁੱਖ ਦੀ ਗੱਲ ਹੀ ਦੱਸ ਦਿੱਤੀ ਆ ਕਿ ਜੇ ਪੰਜਾਬ ਦੇ ਵਿੱਚ ਕਾਰਗੁਜ਼ਾਰੀ ਕਾਰਕਰਦਗੀ ਵਧੀਆ ਰਹਿੰਦੀ ਸੁਖਮ ਸਾਹਿਬ, ਉਹਦਾ ਅਸਰ ਗਾਂ ਪੈਂਦਾ। ਜੀ ਜੀ ਸਾਡੇ ਗਵਾਂਢੀ ਸੂਬੇ ਇਲੈਕਸ਼ਨ ਜਿਹੜੇ ਹੋਏ ਹਿਮਾਚਲ 'ਚ, ਮਾਨ ਸਾਹਿਬ ਨੇ ਪਹਿਲਾਂ ਧੂੜਾਂ ਪੁੱਟੀਆਂ, ਉੱਥੇ ਕੁਛ ਪ੍ਰੋਟੈਸਟਰ ਵੀ ਚਲੇ ਗਏ ਜੀ ਇੱਕ ਦੋ ਮੌਕਿਆਂ 'ਤੇ, ਮੁੜ ਕੇ ਇਹਨਾਂ ਨੇ ਹਿਮਾਚਲ ਛੱਡ ਹੀ ਦਿੱਤਾ ਸੀ, ਕਹਿੰਦੇ ਗੁਜਰਾਤ ਨੂੰ ਨਿਕਲੋ।
ਉੱਥੇ ਜਾ ਧਾਲੀਵਾਲ ਸਾਹਿਬ ਹੋਰਾਂ ਨੇ ਛਾਨਣਾ ਜਿਹਾ ਫੜਿਆ ਤੇ ਸਮੋਸੇ ਪੈ ਤਲਦੇ ਸੀ। ਗੁਜਰਾਤ 'ਚ ਚਲੋ ਹਾਜ਼ਰੀ ਠੀਕ ਠਾਕ ਰਹੀ, ਗੋਆ 'ਚ ਵੀ ਠੀਕ ਸੀਗੀ, ਹਾਜ਼ਰੀ ਦਰਜ ਕਰਵਾਈ ਇਹਨਾਂ ਨੇ, ਪਰ ਦੂਜੀਆਂ ਸਟੇਟਾਂ 'ਚ ਕੋਈ ਜ਼ਿਆਦਾ ਹਾਜ਼ਰੀ ਵੀ ਠੀਕ ਠਾਕ। ਜੀ ਜੀ ਬਿਲਕੁਲ। ਅਤੇ ਹਰਿਆਣਾ ਤਾਂ ਇਹਨਾਂ ਦਾ ਆਪਣਾ ਕਹਿ ਲਓ ਕਿ ਦੂਸਰਾ ਘਰ ਹੈ ਸਰ। ਹਰਿਆਣਾ ਰਾਜਨੀਤਿਕ ਪਿੱਠ ਭੂਮੀ ਇਹਨਾਂ ਦੀ ਰਹੀ ਆ, ਰਹੀ ਹੈ ਬਿਲਕੁਲ। ਕੇਜਰੀਵਾਲ ਸਾਹਿਬ ਤਾਂ ਮੈਨੂੰ ਲੱਗਦਾ ਬਿਲੋਂਗ ਵੀ ਹਰਿਆਣੇ ਤੋਂ ਕਰਦੇ ਸਰ। ਨਵੀਨ ਜੈਨ ਕਿੱਥੋਂ ਦਾ ਸੀਗਾ, ਇਹਨਾਂ ਦਾ ਪੁਰਾਣਾ ਸਾਥੀ ਯੋਗਿੰਦਰ ਯਾਦਵ ਕਿੱਥੋਂ ਦਾ ਸੀਗਾ। ਇਸ ਪਾਰਟੀ ਦੀ ਜ਼ਿਆਦਾਤਰ ਜਿਹੜੀ ਪਿੱਠ ਭੂਮੀ ਆ ਉਹ ਹਰਿਆਣੇ ਦੀ ਹੈ ਸਰ, ਜਿਹੜੇ ਇਹਨਾਂ ਦੇ ਕਹਿ ਲਓ ਕਿ ਮੋਢੀ ਸੀਗੇ ਸ਼ੁਰੂਆਤ 'ਚ। ਬਿਲਕੁਲ ਬਿਲਕੁਲ।